ਇੱਕ ਵਿਆਹ ਸਮਾਗਮ ਦੇ ਵਿੱਚ ਕੁਰਸੀਆਂ ਪਲੇਟਾਂ ਇੱਟਾਂ ਰੋੜੇ ਚਲੇ ਨੇ, ਬੋਤਲਾਂ ਚੱਲੀਆਂ ਸੀਗੀਆਂ। ਜਿਹਾ ਵਿਆਹ ਸਮਾਗਮ ਸੀ ਜਿੱਥੇ ਮਹਿਮਾਨ ਪਹੁੰਚੇ ਹੋਏ ਸੀ, ਵਿਆਹ ਹੋਣ ਵਾਲਾ ਸੀਗਾ ਲੇਕਿਨ ਉਸ ਤੋਂ ਪਹਿਲਾਂ ਹੀ ਰੱਜ ਕੇ ਹੰਗਾਮਾ ਹੋਇਆ। ਕੀ ਲੱਗਾ ਤਾਂ ਇਸ ਕੇ ਉੱਪਰ ਲੇਟ ਲਗਾ। ਮਹਿਮਾਨ ਜੋ ਪਹੁੰਚੇ ਸੀ ਉਹਨਾਂ ਦੇ ਵਿਚਕਾਰ ਭਾਜੜਾਂ ਮੱਚ ਗਈਆਂ, ਉਹ ਆਪਣੀ ਜਾਨ ਬਚਾਉਂਦੇ ਹੋਏ ਵੀ ਨਜ਼ਰ ਆਏ। ਤਸਵੀਰਾਂ ਤੁਹਾਡੀ ਸਕਰੀਨ ਤੇ ਨੇ ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਲੋਕ ਆਪਸ ਦੇ ਵਿੱਚ ਲੜਦੇ ਝਗੜਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਲੁਧਿਆਣਾ ਤੋਂ ਸਾਹਮਣੇ ਆ ਰਹੀਆਂ ਨੇ। ਲੁਧਿਆਣਾ ਦੇ ਥਾਣਾ ਟਿੱਬਾ ਅਧੀਨ ਆਉਂਦੇ ਮੇਜਰ ਧਰਮਸ਼ਾਲਾ ਦੇ ਵਿੱਚ ਵਿਆਹ ਦਾ ਸਮਾਗਮ ਸੀ ਜਿੱਥੇ ਇੱਕੋ ਦਮ ਦੇਰ ਰਾਤ ਸਮਾਗਮ ਦੌਰਾਨ ਅਚਾਨਕ ਮਾਹੌਲ ਇਹੋ ਜਿਹਾ ਬਣ ਗਿਆ ਕਿ ਵਿਆਹ ਦੇ ਵਿੱਚ ਆਏ ਮਹਿਮਾਨਾਂ ਉੱਤੇ ਪਲੇਟਾਂ ਕੁਰਸੀਆਂ ਇੱਕ ਦੂਜੇ ਤੇ ਵੱਜਣ ਲੱਗ ਗਈਆਂ। ਮਾਹੌਲ ਬਹੁਤ ਜ਼ਿਆਦਾ ਤਣਾਅਪੂਰਨ ਹੋ ਗਿਆ ਸੀ। ਇੱਥੋਂ ਤੱਕ ਕਿ ਜੋ ਬਾਹਰ ਲੋਕ ਆ ਜਾ ਰਹੇ ਸੀ ਉਹਨਾਂ ਨੂੰ ਵੀ ਦੱਸਿਆ ਜਾ ਰਿਹਾ ਕਿ ਸੱਟਾਂ ਲੱਗੀਆਂ ਨੇ। ਇਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਤਕਰੀਬਨ 6 ਤੋਂ 7 ਲੋਕ ਜ਼ਖਮੀ ਹੋਏ ਨੇ। ਹਾਲਾਂਕਿ ਦੱਸਿਆ ਜਾ ਰਿਹਾ ਕਿ ਕੋਈ ਪੁਰਾਣੀ ਰੰਜਿਸ਼ ਸੀ ਜਿਸ ਦੇ ਕਾਰਨ ਵਿਆਹ ਸਮਾਗਮ ਦੇ ਦਰਮਿਆਨ ਹੀ ਐਡਾ ਵੱਡਾ ਮਾਹੌਲ ਜੋ ਆ ਗੰਭੀਰ ਬਣ ਗਿਆ, ਜਿਸ ਦੇ ਕਾਰਨ ਮਾਹੌਲ ਤਣਾਅਪੂਰਨ ਹੋ ਗਿਆ ਅਤੇ ਇਸ ਦੇ ਵਿੱਚ ਜੋ ਬਰਾਤੀ ਆਏ ਹੋਏ ਸੀਗੇ, ਜੋ ਲਾੜੇ ਦੀ ਗੱਡੀ ਸੀ ਉਹ ਵੀ ਨੁਕਸਾਨੀ ਗਈ। ਹਾਲਾਂਕਿ ਪੁਲਿਸ ਹੋਰਾਂ ਨੂੰ ਜਾਣਕਾਰੀ ਦਿੱਤੀ ਗਈ, ਪੁਲਿਸ ਹੋਰ ਮੌਕੇ 'ਤੇ ਪਹੁੰਚੀ, ਉਹਨਾਂ ਦੇ ਵੱਲੋਂ ਫਿਰ ਮਾਹੌਲ ਸ਼ਾਂਤ ਕੀਤਾ ਗਿਆ, ਉਸ ਤੋਂ ਬਾਅਦ ਲਾਵਾਂ ਫੇਰੇ ਕਰਵਾ ਕੇ ਡੋਲੀ ਨੂੰ ਵੀ ਵਿਦਾ ਕੀਤਾ ਗਿਆ। ਪੂਰੀ ਵਾਰਦਾਤ ਕੈਮਰੇ 'ਚ ਕੈਦ ਹੋਈ ਹੈ ਅਤੇ ਇਸ ਦੇ ਵਿੱਚ ਜੋ ਜ਼ਖਮੀ ਨੌਜਵਾਨ ਨੇ ਉਹਨਾਂ ਨੂੰ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਇਸ ਸੰਬੰਧੀ ਧਰਮਸ਼ਾਲਾ ਮਾਲਕ ਦੋਨੋਂ ਧਿਰਾਂ ਦੇ ਵੱਲੋਂ ਸ਼ਿਕਾਇਤ ਵੀ ਲਿਖਵਾਈ ਗਈ ਹੈ। ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਮੁੰਡੇ ਦਾ ਨਾਂ ਵਿਸ਼ਾਲ ਆ, ਇਹਨਾਂ ਨੂੰ ਕਾਰ ਡੇਕੇ ਗਿਆ ਸੀ, ਇਹ ਆਪਣੇ ਵੱਲੋਂ ਬੰਦੇ ਹੋਰ ਲੈ ਕੇ ਗਏ ਸੀ ਕੁੱਟਮਾਰ ਕਰਨ ਵਾਸਤੇ। ਇਹ ਕਿਹਦੇ ਵੱਲੋਂ ਆਇਆ ਸੀ ਵਿਸ਼ਾਲ? ਇਹ ਵਿਸ਼ਾਲ ਮੁੰਡੇ ਵੱਲੋਂ ਆਇਆ ਸੀ। ਇਹ ਸਾਰਾ ਮਾਮਲਾ ਜੋ ਹੋਇਆ ਪੁਰਾਣੇ ਸਾਰੇ ਪੁਰਾਣੇ ਅਰੇਂਜ ਕਰਕੇ ਹੋਇਆ। ਕੀ ਨਾਮ ਤੁਹਾਡਾ? ਮਹੇਸ਼। ਬਰਾਤ ਵਾਲਿਆਂ ਨੇ ਉਹ ਕੁੱਟਮਾਰ ਕੀਤੀ। ਬਰਾਤ ਮਾਛੋਵਾੜੇ ਤੋਂ ਆਈ ਸੀ। ਕਿੰਨੇ ਕੁ ਬੰਦੇ ਸੀ ਬਰਾਤ ਦੇ? ਵੀ ਘੱਟੋ ਘੱਟ 100-150 ਬੰਦੇ ਸੀ। ਬਰਾਤ ਕਿੱਥੇ ਆਈ ਸੀ? ਮੇਜਰ ਧਰਮਸ਼ਾਲਾ। ਕੀ ਮਾਮਲਾ ਹੋਇਆ? ਜਿਹੜਾ ਕੀ ਮਾਮਲਾ? ਡੀਜੇ ਦਾ ਹੀ ਸਾਰਾ ਹੋਇਆ, ਗਾਣੇ ਪਿੱਛੇ ਹੋਇਆ। ਕੀ ਹੋ ਗਿਆ? ਗਾਣਾ ਬੰਦ ਕਰਾਤਾ ਕੁੜੀਆਂ ਨੇ ਗਾਣਾ ਬੰਦ ਕਰਾ, ਟਾਈਮ ਓਵਰ ਹੋ ਗਿਆ ਸੀ। ਠੀਕ ਹੈ, ਮੁੰਡੇ ਵਾਲੇ ਕਹਿੰਦੇ ਗਾਣਾ ਚਲਾਉਣਾ ਵਾ, ਅਗਲੇ ਕਹਿੰਦੇ ਨਹੀਂ ਚਲਾਉਣਾ। ਇਸ ਵਿੱਚ ਬਹਿਸ ਹੋ ਗਈ, ਬਹਿਸ ਹੋਇਆ, ਉਹਨੇ ਥੱਪੜ ਮਾਰਤੇ ਬੰਦੇ, ਫਿਰ ਛਡਾਤਾ। ਠੀਕ ਹੈ, ਫਿਰ ਸਾਡੇ ਇੱਕ ਮੁੰਡੇ ਨੂੰ ਫੜ ਕੇ ਲੈ ਗਿਆ ਅਲੱਗ, ਉਹ ਕਹਿੰਦਾ ਤੂੰ ਮੈਨੂੰ ਗਾਲਾਂ ਕੱਢੀਆਂ, ਉਹਦੇ ਥੱਪੜ ਮਾਰਤੇ, ਥੱਪੜ ਮਾਰਿਆ। ਫਿਰ ਬੰਦਾ ਕਹਿੰਦਾ ਚਲੋ ਕੋਈ ਗੱਲ ਨਹੀਂ, ਅਸੀਂ ਕੁੜੀ ਵੱਲੋਂ ਹੈ ਗਿਆ, ਤੁਹਾਡੇ ਹੱਥ ਜੋੜਦੇ ਹਾਂ, ਕੋਈ ਗੱਲ ਨਹੀਂ, ਤੁਸੀਂ ਨਾ ਲੜੋ। ਫਿਰ ਨਹੀਂ ਮੰਨੇ ਉਹਨੇ, ਉਹਨੇ ਫਿਰ ਬੋਤਲ ਮਾਰਤੀ ਮੁੰਡੇ ਦੇ, ਮੁੰਡੇ ਵਾਲੇ ਨੇ। ਰਾਤ ਦਾ ਕਿੰਨੇ ਕੁ ਵਜੇ ਦਾ ਵਾਰ? ਰਾਤ ਦਾ 12:15 ਦਾ ਟਾਈਮ। 12:15 ਹਾਦਸਾ? ਹਾਂਜੀ ਹਾਂਜੀ। ਬਰਾਤ ਕਿੰਨੇ ਕੁ ਵਜੇ ਨੂੰ ਪਹੁੰਚੀ ਸੀ? ਬਰਾਤ ਤਾਂ ਪਹੁੰਚ ਗਈ ਸੀ ਮੇਰੇ ਕੋਲ 10:30 ਤੱਕ। ਇਹ ਮੱਛੀ ਅੜੇ ਤੋਂ ਬਰਾਤ? ਮੱਛੀ ਅੜੇ ਤੋਂ। ਅਤੇ ਉਸ ਤੋਂ ਬਾਅਦ ਜਿਹੜਾ ਕਿ ਇਹ ਪ੍ਰੋਗਰਾਮ ਜਿਹੜਾ ਸਾਰਾ, ਇੱਥੇ ਮੌਕੇ 'ਤੇ ਤੁਸੀਂ ਸੀਗੇ, ਕੁੜੀ ਵਾਲਿਆਂ ਨੂੰ ਤੁਸੀਂ ਮੌਕੇ 'ਤੇ ਆਏ ਸੀਗੇ? ਕੁੜੀ ਵਾਸੀ ਤਾਂ ਅਸੀਂ ਤਾਂ 9 ਵਜੇ ਆਏ ਸੀ। ਕਿੰਨੇ ਕੁ ਵਜੇ ਨਾਲ, ਕਿੰਨੇ ਕੁ ਬੰਦਿਆਂ ਨੂੰ ਸੱਟਾਂ ਲੱਗੀਆਂ? 7:30-8 ਬੰਦੇ ਨੂੰ ਸੱਟ ਲੱਗੀ ਆ। ਕੋਈ ਗੱਡੀਆਂ ਦੀ ਵੀ ਤੋੜ ਫੋੜ ਹੋਈ ਆ? ਗੱਡੀਆਂ ਦੀ ਤੋੜ ਫੋੜ ਸਾਨੂੰ ਨਹੀਂ ਪਤਾ ਕਿੰਨੀ ਕੀਤੀ ਨਹੀਂ ਕੀਤੀ। ਇੱਟਾਂ ਰੋੜੇ ਵੀ ਚੱਲੇ ਆ? ਹਾਂ, ਇੱਟਾਂ ਚੱਲੀ ਆ, ਉਹਦੇ 'ਚ ਬੋਤਲਾਂ ਚੱਲੀਆਂ। ਹਾਂਜੀ। ਅਤੇ ਅੰਦਰ ਕੁਰਸੀਆਂ ਕੁਰਸੀਆਂ ਵੀ ਤੋੜ ਫੋੜ ਕੀਤੀ? ਕੁਰਸੀਆਂ ਵੀ, ਕੁਰਸੀਆਂ ਮਾਰ ਰਹੇ ਸੀ ਅਤੇ ਬੋਤਲਾਂ ਹੀ ਮਾਰ ਰਹੇ ਸੀ। ਪੈਲਸ ਦੇ ਅੰਦਰ ਹੀ ਹੋਇਆ? ਹਾਂਜੀ, ਪੈਲਸ ਦੇ ਅੰਦਰ ਹੋਇਆ। ਅਤੇ ਉਸ ਟਾਈਮ ਮੌਕੇ 'ਤੇ ਸਾਰੇ ਹਫੜਾ ਦਫੜੀ ਮੱਚੀ ਆ, ਭੱਜੇ ਇੱਧਰ? ਸਾਰੇ ਭੱਜੇ ਇੱਧਰ ਉੱਧਰ। ਅਤੇ ਮੌਕੇ 'ਤੇ ਪੁਲਿਸ ਆਈ ਸੀ? ਪੁਲਿਸ ਆਈ ਸੀ। ਕੀ ਕਾਰਵਾਈ ਹੋਈ? ਕਾਰਵਾਈ ਕੁਛ ਨਹੀਂ, ਬਸ ਉਹ ਇਨਕੁਆਇਰੀ ਕਰਕੇ ਚਲੀ ਗਈ। ਕਿਹੜੇ ਥਾਣੇ ਦੀ ਪੁਲਿਸ ਆਈ? ਟਿੱਬਾ। ਪੈਲਸ ਵਾਲਿਆਂ ਦਾ ਵੀ ਕੋਈ ਨੁਕਸਾਨ ਹੋਇਆ? ਪੈਲਸ ਵਾਲਿਆਂ ਦਾ ਮਾੜਾ ਮੋਟਾ ਨੁਕਸਾਨ ਹੋਇਆ ਵਾ। ਸਰ ਕੀ ਨਾਮ ਆ ਤੁਹਾਡਾ ਔਰ ਕਿਸ ਚੀਜ਼ ਦਾ ਤੁਹਾਡਾ ਕੰਮ ਹੈਗਾ?
ਮੇਜਰ ਸਿੰਘ ਹੈ ਜੀ ਮੇਰਾ ਨਾਮ, ਅਤੇ ਧਰਮਸ਼ਾਲਾ ਹੈ ਸਾਡੀ। ਸਰ ਰਾਤ ਹਾਦਸਾ ਹੋਇਆ, ਵਾਰਦਾਤ ਹੋਈ ਆ ਜਿਹਦੇ ਕਿ ਵਿੱਚ ਵਿਆਹ ਸ਼ਾਦੀ ਦੇ ਵਿੱਚ ਬੜੀ ਜਿਹੜਾ ਕੀ ਆ ਦੇਖ ਸਕਦੇ ਸੀਗੇ ਵੀ ਇੰਨਾ ਕੁ ਉੱਥੇ CCTV ਫੁਟੇਜ ਆ ਉਹਦੇ 'ਚ ਮਾਰ ਕੁਟਾਈ ਹੋ ਰਹੀ ਹੈ, ਕੀ ਕਾਰਨ ਸੀਗਾ ਮਾਰ ਕੁਟਾਈ ਦਾ ਕਾਰਨ? ਇਹ ਲੜਕੀ ਵਾਲੇ ਅਤੇ ਲੜਕੇ ਵਾਲੇ ਕਿਸੇ ਗੱਲ ਤੋਂ ਖੈਬੜੇ ਆ ਬੈਕ ਸਾਈਡ 'ਤੇ, ਜਿਹੜਾ ਪਿਛਲੇ ਪਾਸੇ ਜਿੱਥੇ ਸਟਾਲ ਲੱਗਦੇ ਆ ਉੱਥੋਂ ਲੜਦੇ ਲੜਦੇ ਅੰਦਰ ਆ ਗਏ ਆ ਇਹ। ਉੱਥੇ ਕੁਰਸੀਆਂ ਇੱਕ ਦੂਜੇ ਦੇ ਮਾਰਦੇ, ਫਿਰ ਇਹ ਆਪਣੇ ਪਲੇਟਾਂ ਚੱਕ ਚੱਕ ਕੇ ਮਾਰਦੇ ਆ ਸਾਡੀਆਂ, ਲੜਦੇ ਕੁੱਟ ਮਾਰ ਕਰਦੇ, ਮੁੱਕੋ ਮੁੱਕੀ ਅੰਦਰ ਆ ਜਾਂਦੇ ਆ, ਅਤੇ ਲੋਕਾਂ ਦੇ ਲੋਕ ਵੀ ਭੱਜ ਕੇ ਇੰਦਰ ਅੰਦਰ ਆ ਵੜਦੇ ਆ ਹੌਲ ਦੇ ਅੰਦਰ, ਫਿਰ ਅੰਦਰ ਵੀ ਲੜਾਈ ਮਾਰ ਕੁੱਟ ਹੁੰਦੀ ਆ, ਬਹੁਤ ਇੱਕ ਦੂਜੇ ਦੇ ਚੀਜ਼ਾਂ ਮਾਰਦੇ ਆ ਚੱਕ ਚੱਕ ਕੇ। ਫਿਰ ਇੱਥੋਂ ਲੜਦੇ ਲੜਦੇ ਇਹ ਬਾਹਰ ਚੱਲ ਜਾਂਦੇ ਇੱਥੋਂ, ਅਤੇ ਲੋਕ ਭੱਜ ਭੁੱਜ ਕੇ ਇੱਧਰ ਉੱਧਰ ਆਪਣੀ ਜਾਨ ਬਚਾਉਂਦੇ ਆ, ਫੋਟੋਗ੍ਰਾਫਰ ਵੀ ਭੱਜ ਜਾਂਦੇ ਆ, ਸਾਡੇ ਵੇਟਰ ਵੀ ਭੱਜ ਜਾਂਦੇ ਆ, ਅਸੀਂ ਵੀ ਭੱਜ ਕੇ ਕੋਠੇ 'ਤੇ ਚੜ੍ਹੇ ਗਏ ਜਾਨ ਬਚਾਉਣ ਦੇ ਕਰਕੇ। ਬਾਹਰ ਜਾ ਕੇ ਫਿਰ ਇਹਨਾਂ ਨੇ ਬਹੁਤ ਤਸ਼ੱਦਦ ਕੀਤਾ, ਜੋ ਗੱਡੀਆਂ ਆ ਉਹ ਭੰਨ ਦਿੱਤੀਆਂ, ਜੋ ਵੀ ਆਸੇ ਪਾਸੇ ਦਿਸਿਆ ਗੱਡੀ ਪਲਟਾ ਦਿੱਤੀ, ਜੋ ਵੀ ਕੋਈ ਮੋਟਰਸਾਈਕਲ ਦਿਖਿਆ ਉਹ ਵੀ ਭੰਨੀ ਗਏ, ਜਾਣੀ ਕਿ ਬਹੁਤ ਜ਼ਿਆਦਾ ਇਹਨਾਂ ਨੇ ਤਸ਼ੱਦਦ ਕੀਤਾ, ਇੱਕ ਦੂਜੇ ਦੇ ਖੂਨੋ ਖੂਨੀ ਮਾਰ ਕਟਾਈ ਬਹੁਤ ਜ਼ਿਆਦਾ ਸੀਗੇ, ਬੰਦੇ ਜ਼ਿਆਦਾ ਸੀਗੇ, ਅਤੇ ਇਸ ਕਰਕੇ ਸਾਹਮਣੇ ਸਿੰਘ ਦੇ PCR ਵਾਲਿਆਂ ਨੂੰ ਅਸੀਂ 20 ਮਿੰਟ ਪਹਿਲਾਂ ਹੀ ਕਰ ਦਿੱਤਾ ਸੀ, ਆਉਂਦਿਆਂ ਨੇ ਉਹਨਾਂ ਨੇ ਟਾਈਮ ਲਾ ਦਿੱਤਾ ਥੋੜ੍ਹਾ, ਅਤੇ ਉਹ ਵੀ ਵਿਚਾਰੇ ਡਰਦੇ ਸੀਗੇ, ਉਹ ਵੀ ਆਪਣਾ ਫਰਜ਼ ਪੂਰਾ ਜ਼ਰੂਰ ਕਰਦੇ ਸੀ, ਪਰ ਉਹ ਵੀ ਇਹਨਾਂ ਦੀਆਂ ਸੱਟਾਂ ਚੁੱਟਾਂ ਤੋਂ ਬਚਦੇ ਲੁਕਦੇ ਦਿਖੇ ਸਾਨੂੰ। ਜਿੱਦਾਂ ਦਾ ਰਾਤ ਦਾ ਮਾਹੌਲ ਸੀਗਾ, ਦਹਿਸ਼ਤ ਦਾ ਮਾਹੌਲ ਬਣ ਗਿਆ, ਅਤੇ ਇਹਨਾਂ ਨੇ ਜਿਹੜੇ ਕਿ ਕਿਹਨਾਂ ਵੱਲੋਂ ਜਿਹੜੇ ਕਿ ਹਮਲਾ ਕਰਕੇ ਕਿਹਨਾਂ ਵੱਲੋਂ ਮਤਲਬ ਮਾਰ ਕੁਟਾਈ ਕੀਤੀ, ਜਿਹੜੀਆਂ ਪਲੇਟਾਂ ਚਲਾਈਆਂ, ਬਾਹਰ ਇੱਟਾਂ ਰੋੜੇ ਚਲਾਏ, ਬੋਤਲਾਂ ਚਲਾਈਆਂ? ਦੇਖੋ ਜੀ, ਅਸੀਂ ਤਾਂ ਹੁਣ ਜਿਹੜਾ ਬੁਕਿੰਗ ਕਰਦਾ ਸੀ ਤਾਂ ਉਹਨੂੰ ਜਾਣਦੇ ਸੀਗੇ, ਬਾਕੀ ਇਹ ਹੁਣ ਫੁਟੇਜ ਦੇ ਵਿੱਚ ਸਾਰਾ ਕੁਛ ਹੈਗਾ, ਦੋ ਤਿੰਨ ਕੈਮਰਿਆਂ ਦੀ ਫੁਟੇਜ ਹੈਗੀ ਆ ਜਿਹਦੇ ਵਿੱਚ ਸਾਰਾ ਸਾਫ਼ ਦਿਸਦਾ ਕਲੀਅਰ, ਅਤੇ ਜਿਹੜੇ ਵੀ ਬੰਦੇ ਹੈਗੇ ਆ ਉਹਨਾਂ ਨੂੰ ਸਖ਼ਤ ਸਜ਼ਾ ਮਿਲਣੀ ਚਾਹੀਦੀ। ਤਸ਼ੱਦਦ ਬਹੁਤ ਕੀਤਾ ਉਹਨਾਂ ਨੇ, ਸਾਡੀਆਂ ਕੁਰਸੀਆਂ ਵੀ ਲੈ ਗਏ ਗਲੀਆਂ 'ਚ ਇੱਕ ਦੂਜੇ ਦੇ ਮਗਰ, ਭੱਜਦੇ ਭੱਜਦੇ ਕੁਰਸੀਆਂ ਵੀ ਲੈ ਗਏ, ਉਹ ਲੱਭੀਆਂ ਹੀ ਨਹੀਂ ਸਾਡੀਆਂ ਕੁਰਸੀਆਂ। ਲੜਾਈ ਦਾ ਕਾਰਨ ਪਤਾ ਲੱਗਿਆ, ਕੀ ਕਾਰਨ ਸੀਗਾ? ਲੜਾਈ ਦਾ ਤਾਂ ਸਾਨੂੰ ਕੋਈ ਪਤਾ ਨਹੀਂ ਗਾ, ਪਿਛਲੇ ਪਾਸੇ ਹੁਣ ਇਹਨਾਂ ਦੀ ਕੋਈ ਪੁਰਾਣੀ ਆ ਜਾਂ ਨਵੀਂ ਆ ਕੋਈ ਆਪਸ ਵਿੱਚ, ਇਹ ਸਾਨੂੰ ਹੁਣ ਪਤਾ ਨਹੀਂ ਵੀ ਕਿਹੜੀ ਮੁੰਡਿਆਂ ਦੀ ਹੋਈ, ਸਾਰੇ ਮੁੰਡੇ ਖੁੰਡੇ ਸੀਗੇ ਕੋਈ ਵੀ। ਦੇਖਣ 'ਚ ਆਇਆ ਉਹਨਾਂ ਨੇ ਡਰਿੰਕ ਕੀਤੀ, ਦਾਰੂ ਪੀਤੀ ਹੋਈ ਸੀ, ਕਿ ਉਹ ਪੈਲਸ ਦੇ ਵਿੱਚ ਦਾਰੂ ਪੀਤੀ ਸੀ ਉਸ ਟਾਈਮ? ਦੇਖੋ ਜੀ, ਉਹ ਇੱਥੇ ਲਾਗੇ ਠੇਕਾ ਆ, ਉੱਥੋਂ ਪੀ ਜਾਂਦੇ ਸੀਗੇ, ਫਿਰ ਉਹ ਤੋਂ ਬਾਅਦ ਵਿੱਚ ਪਿੱਛੇ ਆ ਗਏ, ਪਿੱਛੇ ਆ ਕੇ ਜ਼ਬਰਦਸਤੀ ਸਾਡੇ ਦੂਆਂ ਨੂੰ ਕਹਿੰਦੇ, ਵੇਟਰਾਂ ਨੂੰ ਕਹਿੰਦੇ, ਕਹਿੰਦੇ ਸਾਡੇ ਨੂੰ ਸਰਵ ਕਰੋ, ਆਪਣੇ ਜਿਹੜਾ ਖਾਣਾ ਸਰਵ ਕਰੋ। ਉਹ ਉਹਨਾਂ ਨੇ ਇਨਕਾਰ ਕਰਤਾ, ਕਹਿੰਦਾ ਇੱਥੇ ਸ਼ਰਾਬ ਨਹੀਂ ਪੀਣੀ, ਉਹ ਸਾਹਮਣੇ ਕਹਿੰਦੇ ਬੋਰਡ ਲੱਗਾ ਹੋਇਆ, ਤੁਸੀਂ ਵੀ ਦੇਖ ਸਕਦੇ, ਰਾਤੀਂ ਪ੍ਰੈਸਰ ਵਾਲੇ ਆਏ ਸੀ, ਉਹਨਾਂ ਨੇ ਵੀ ਦੇਖਿਆ, ਅਤੇ ਉਹਨਾਂ ਨੇ ਕਹਿਣਾ ਨਹੀਂ ਮੰਨਿਆ, ਆਪੇ ਹੀ ਉਹ ਚੱਕ ਚੱਕ ਕੇ ਪਲੇਟਾਂ ਦੇ ਵਿੱਚ ਖਾਣਾ ਲਿਆ ਕੇ ਆਪੇ ਹੀ ਜ਼ਬਰਦਸਤੀ ਬੈਠੀ ਜਾਂਦੇ, ਕਿਸੇ ਦਾ ਕਹਿਣਾ ਨਹੀਂ ਸੀ ਮੰਨਦੇ। ਡਰਿੰਕ ਦੀ ਪਰਮਿਸ਼ਨ ਹੈਗੀ ਜੀ ਆਪਣੇ? ਨਹੀਂ, ਸਾਡੇ ਇੱਥੇ ਕੋਈ ਪਰਮਿਸ਼ਨ ਨਹੀਂ, ਅਸੀਂ ਇਸੇ ਕਰਕੇ ਨਾ ਅਸੀਂ ਇੱਥੇ ਪਰਮਿਸ਼ਨ ਮਿਲਦੀ ਨਾ ਅਸੀਂ ਕਿਸੇ ਨੂੰ ਪੀਣ ਦਿੰਦੇ ਹਾਂ, ਇਹ ਜ਼ਬਰਦਸਤੀ ਉਹਨਾਂ ਨੇ ਕੀਤੀ। ਅਸੀਂ ਸਾਨੂੰ 20 ਮਿੰਟ ਪਹਿਲਾਂ ਹੀ ਜਦੋਂ ਬੈਠੇ ਆ ਉਦੋਂ ਹੀ ਸਾਨੂੰ ਹੋ ਗਿਆ ਸੀ ਵੀ ਇੱਥੇ ਲੜਾਈ ਹੋ ਗਈ, ਇਹ ਡਰਿੰਕ ਵੀ ਪੀ ਕੇ ਆਉਂਦੇ ਆ, ਪਹਿਲਾਂ ਰੱਜੇ ਆਏ ਹੋਏ ਸੀਗੇ, ਅਤੇ ਅਸੀਂ ਉਦੋਂ ਹੀ ਅਸੀਂ 112 ਨੰਬਰ 'ਤੇ ਫੋਨ ਕਰਤਾ ਲੜਾਈ ਤੋਂ ਪਹਿਲਾਂ 20-25 ਮਿੰਟ ਵੀ ਉਹਨਾਂ ਨੂੰ ਸਾਰਾ ਕੁਝ ਦੱਸੀਏ, ਪਰ ਉਹ ਉਹਨਾਂ ਨੂੰ ਕਿਸੇ ਵਜ੍ਹਾ ਕਰਕੇ ਪੁਲਿਸ ਵਾਲਿਆਂ ਨੂੰ ਆਏ ਤਾਂ ਹੈਗੇ 20-25 ਮਿੰਟ ਬਾਅਦ ਆ ਗਏ ਵਿਚਾਰੇ ਉਹ, ਪਰ ਇੰਨੇ ਹੁਣ ਹੈਲੀਕਾਪਟਰ ਤਾਂ ਹੈ ਨਹੀਂ ਸੀ ਉਹਨਾਂ ਕੋਲ ਜਿਹਦੇ ਵਿੱਚ ਉਹ ਆ ਜਾਂਦੀ। ਜਿਹੜੇ ਬਰਾਤੀਆਂ ਵੱਲੋਂ ਸ਼ਰਾਬ ਪੀ ਕੇ ਆਏ ਸੀਗੇ ਜਾਂ ਲੜਕੀ ਵਾਲੇ? ਦੇਖੋ ਜੀ, ਹੁਣ ਇਹ ਤਾਂ ਹੁਣ ਸਾਨੂੰ ਪਤਾ ਨਹੀਂ ਲੱਗ ਰਿਹਾ ਵੀ ਕੌਣ ਹੈਗੇ ਸੀ ਕੌਣ ਨਹੀਂ ਹੈਗੇ, ਦੋਨਾਂ ਪਾਸਿਆਂ ਦੇ ਸੀਗੇ, ਇਹਨਾਂ ਵਿੱਚੋਂ ਇਹ ਨਹੀਂ ਪਤਾ ਵੀ ਉਹ ਬਰਾਤ ਵਾਲੇ ਪਾਸੇ ਦੇ ਕਿ ਦੂਸਰੇ ਵਾਲੇ ਪਾਸੇ ਦੇ, ਪਤਾ ਲੱਗਿਆ ਸੀ? ਹਾਂ, ਇਹ ਆ ਜਦੋਂ ਕੁਰਸੀਆਂ ਚੱਲਦੀਆਂ ਤਾਂ ਬਰਾਤ ਵਾਲੇ ਫਿਰ ਭੱਜ ਗਏ ਬਾਹਰ ਨੂੰ, ਪਹਿਲਾਂ ਬਰਾਤ ਵਾਲਿਆਂ ਦੇ ਮਾਰਦੇ ਰਹੇ, ਫਿਰ ਉਹ ਭੱਜੇ ਇੱਥੋਂ, ਇਹ ਫਿਰ ਇਹਨਾਂ ਨੇ ਫਿਰ ਜਦੋਂ ਦੇਖਿਆ ਉਹ ਬਰਾਤ ਵਾਲੇ ਪਹਿਲਾਂ ਤਸ਼ੱਦਦ ਕਰਦੇ, ਫਿਰ ਇਹ ਲੱਗ ਪਏ ਉਹਨਾਂ ਦੇ ਮਗਰ, ਫਿਰ ਉਹ ਇੱਧਰ ਉੱਧਰ ਨੂੰ ਗਲੀਆਂ 'ਚ ਖਿੱਲਰ ਗਏ, ਮਗਰ ਹੀ ਇਹ ਭੱਜ ਗਏ ਬਾਹਰ। ਵੀ ਕਹਿੰਦੇ ਲੋਕਾਂ ਦਾ ਕਾਫੀ ਨੁਕਸਾਨ ਕੀਤਾ, ਗੱਡੀਆਂ ਤੋੜੀਆਂ ਗਈਆਂ, ਔਰ ਇਹ ਮੇਰਾ ਪਤਾ ਨਹੀਂ ਹੁਣ ਬਰਾਤ ਵਾਲਿਆਂ ਦੀ ਸ਼ਾਇਦ ਗੱਡੀਆਂ।
ਗੱਡੀਆਂ ਟੁੱਟੀਆਂ ਕਰ। ਹਾਂਜੀ ਗੱਡੀਆਂ ਬਹੁਤ ਟੁੱਟੀਆਂ ਜੀ। ਤੇ ਇਹਦੇ ਵਿੱਚ ਜਿਹੜੇ ਬਰਾਤ ਚਲੇ ਗਏ ਸੀਗੇ, ਉਸ ਤੋਂ ਬਾਅਦ ਬਰਾਤ ਲੈ ਗਏ ਨੇ ਲੜਕੇ ਵਾਲੇ? ਦੇਖੋ ਜੀ, ਬਰਾਤ ਦਾ ਕਾਫੀ ਦੇਰ ਤਾਂ ਬਰਾਤ ਲਾੜਾ ਜਿਹੜਾ ਸੀ ਉਹ ਅੜਿਆ ਰਿਹਾ, ਕਹਿੰਦਾ ਮੇਰੇ ਭਰਾ ਜਿਹੜਾ ਨੱਠ ਗਿਆ ਜਾਂ ਕਿੱਦਾਂ ਉਹਨੂੰ ਬੁਲਾ ਕੇ ਲਿਆਓ, ਮੈਂ ਤਾਂ ਬੈਠਣਾ ਫੇਰਿਆ ਤੇ ਮੈਂ ਨਹੀਂ ਕਹਿੰਦਾ ਕਰਨਾ। ਕਾਫੀ ਦੇਰ ਉਹ ਜਨਾਨੀਆਂ ਵੀ ਬਹਿਸ ਕਰਦੀਆਂ, ਸਟੇਜ ਦੇ ਉੱਤੇ ਜੈਮਾਲਾ ਹੋ ਰਹੀ ਸੀ। ਉਹ ਤੋਂ ਬਾਅਦ ਵਿੱਚ ਹੀ ਫਿਰ ਉਹਦੇ ਭਰਾ ਨੂੰ ਫੋਨ ਫਾਨ ਕੀਤਾ, ਕਿਤੇ ਉਹਨੂੰ ਫੋਨ ਮਿਲ ਗਿਆ। ਫਿਰ ਉਹਨਾਂ ਨੂੰ ਕਿਹਾ ਵੀ ਇੱਥੇ ਕੋਈ ਹੁਣ ਇੱਦਾਂ ਦੀ ਗੱਲ ਨਹੀਂ ਹੈਗੀ, ਤੁਸੀਂ ਆ ਜਾਓ। ਅਤੇ ਫਿਰ ਉਹ ਆਇਆ ਇੱਥੇ, ਜਦੋਂ ਪ੍ਰੈਸ ਵਾਲੇ ਵੀ ਹੈਗੇ ਸੀ, ਪੁਲਿਸ ਵਾਲੇ ਵੀ ਹੈਗੇ ਸੀ, ਉਹਨਾਂ ਦੀ ਗੈਰ ਹਾਜ਼ਰੀ ਉਹਨਾਂ ਦੀ ਹਾਜ਼ਰੀ ਦੇ ਵਿੱਚ ਫਿਰ ਪੁਲਿਸ ਬਾਹਰ ਖੜੀ ਰਹੀ। ਫਿਰ ਉਹਨਾਂ ਦਾ ਸਾਰੇ ਫੇਰੇ ਪੂਰੇ ਹੋਏ ਉਹਨਾਂ ਦੇ, ਜਿੱਥੇ ਲੋਕਾਂ ਦਾ ਨੁਕਸਾਨ ਹੋਇਆ, ਗੱਡੀਆਂ ਤੋੜੀਆਂ, ਬਾਹਰ ਰਾਹਗੀਰਾਂ ਦੇ ਸੱਟਾਂ ਵੀ ਕਾਫੀ ਲੱਗੀਆਂ, ਹਾਂਜੀ ਉਹਨਾਂ ਨੇ ਮੈਡੀਕਲ ਵੀ ਕਰਾਏ ਆ, ਹਾਂਜੀ ਤੁਹਾਡਾ ਵੀ ਨੁਕਸਾਨ ਹੋਇਆ ਇਹਦੇ ਵਿੱਚ? ਸਾਡਾ ਤੋੜ ਭਾਨੇ ਹੋਈ ਜੀ, ਬਾਕੀ ਤਾਂ ਅਸੀਂ ਭੱਜ ਕੇ ਜਾਨ ਬਚਾਈ ਆ। ਕਿੰਨਾ ਨੁਕਸਾਨ ਤੁਹਾਡਾ ਵੀ ਲੱਗ ਰਿਹਾ? ਸਾਡਾ ਤਕਰੀਬਨ 30-35 ਹਜ਼ਾਰ ਦਾ ਨੁਕਸਾਨ ਹੋ ਗਿਆ। ਲੋਕਾਂ ਦੀ ਬਾਹਰ ਗੱਡੀਆਂ ਦਾ ਵੀ ਨੁਕਸਾਨ ਹੋਇਆ, ਕੋਈ ਗੱਡੀਆਂ ਵੀ ਪਲਟਾਈਆਂ ਗਈਆਂ? ਹਾਂਜੀ ਹਾਂਜੀ ਪਲਟਾਈਆਂ ਜੀ, ਉਹ ਪਰਲੇ ਪਾਸੇ ਨਾਲ ਦੀ ਗਲੀ ਵਿੱਚ ਭੱਜ ਕੇ ਗਏ, ਜਦੋਂ ਸਾਰੇ ਜਣੇ ਹਜੂਮ ਉਹ ਉੱਥੇ ਜਾ ਕੇ, ਉਹਨਾਂ ਨੇ ਜ਼ਿਆਦਾ ਬੰਦੇ ਸੀਗੇ, ਉਹਨਾਂ ਨੇ ਪਲਟਾਈਆਂ ਨਾ ਬੜਿਆ, ਅਸੀਂ ਤਾਂ ਨਿਕਲੇ ਨਹੀਂ ਸੀ ਕੋਠੇ ਦੇ ਉੱਤੋਂ, ਦੇਖ ਰਹੇ ਸੀਗੇ ਉਦੋਂ। ਤੁਹਾਡੇ ਕੈਮਰੇ ਲੱਗੇ ਸਰ, ਇਹਦੀ ਫੁਟੇਜ ਵਗੈਰਾ ਵੀ ਕੋਈ ਕੈਦ ਹੋਈ ਹੈ? ਹਾਂਜੀ ਹਾਂਜੀ ਫੁਟੇਜ ਮੈਂ ਤੁਹਾਨੂੰ ਦੇ ਕੇ ਹਟਿਆ, ਜਿਹੜੀ ਇਹ ਵੀ ਆ। ਤੁਹਾਡੇ ਵੱਲੋਂ ਕੋਈ ਦਰਖਾਸਤ ਲਿਖਾ ਰਹੇ ਹੋ ਥਾਣੇ ਜਿੱਦਾਂ ਨੁਕਸਾਨ? ਅਸੀਂ ਸਵੇਰੇ ਲਿਖਾਏ ਹਾਂ, ਅਸੀਂ ਲੜਕੀ ਦੇ ਭਰਾ ਨੂੰ ਸਵੇਰੇ ਫੋਨ ਕੀਤਾ ਹੈ ਵੀ ਅਸੀਂ ਤਾਂ ਉਹਨਾਂ ਨੂੰ ਜਾਣਦੇ ਨਹੀਂ, ਨਾ ਤੁਹਾਡੇ ਰਿਸ਼ਤੇਦਾਰਾਂ ਨੂੰ ਜਾਣਦੇ ਹਾਂ, ਵੀ ਸਾਡਾ ਨੁਕਸਾਨ ਹੁਣ ਕੌਣ ਭਰੂਗਾ, ਇੰਨਾ ਹੋਇਆ। ਬੁੱਕ ਕਿਹਦੇ ਵੱਲੋਂ ਕੀਤੀ ਗਈ ਸੀ ਧਰਮਸ਼ਾਲਾ? ਕੁੜੀ ਵਾਲਿਆਂ ਨੂੰ? ਕੁੜੀ ਵਾਲਿਆਂ ਨੂੰ, ਕੁੜੀ ਵਾਲਿਆਂ ਕਿਹਾ ਸੀ, ਗਰੀਬ ਸੀਗੇ, ਵੈਸੇ ਉਹਨਾਂ ਨੂੰ ਅਸੀਂ ਕਿਹਾ ਵੀ ਸਾਡੇ 10 ਵਜੇ ਤੋਂ ਬਾਅਦ ਬੈਂਡ ਨਹੀਂ ਵੱਜਦਾ, ਸ਼ਾਂਤਮਈ ਢੰਗ ਨਾਲ ਹੋਲਿਆ, ਬੈਂਡ ਵੀ ਨਹੀਂ ਵੱਜਾ, ਅਤੇ ਅੰਦਰ DJ ਮਾੜਾ ਮੋਟਾ ਚੱਲਦਾ ਸੀਗਾ, ਉਹ ਅਸੀਂ ਬੰਦ ਕਰ ਦਿੱਤਾ ਸੀਗਾ, ਠੀਕ ਨਹੀਂ। ਟਾਈਮ ਲੰਘਦੇ ਤੇ ਅਸੀਂ ਦੇਖਿਆ ਵੀ ਇਹ ਖੱਪ ਖਾਨਾ ਪੈਂਦਾ, ਅਸੀਂ ਉਹ DJ ਵਾਲਾ ਜਿਹੜਾ ਆ ਉਹਨੂੰ ਭੇਜ ਦਿੱਤਾ ਸੀ। ਫਿਰ ਉਹ ਲਿਆ ਕੇ ਉਹਨੇ ਆਪਣੀ ਲੈਪਟੋਪ ਵਗੈਰਾ ਲਕੋਤੀ ਸੀਗੀ ਵੀ ਇੱਥੇ ਖੱਪ ਖਾਨਾ ਪੈਂਦਾ, ਸਹੀ ਨਹੀਂ ਹੈਗਾ, ਆਹ ਸਾਡਾ ਬੰਦਾ, ਇਹਦੇ ਵੀ ਸੱਟਾਂ ਲੱਗੀਆਂ ਆ। ਕਿਹੜੇ ਥਾਣੇ ਦੀ ਪੁਲਿਸ ਆਈ ਸੀ ਇੱਥੇ? ਦੇਖੋ ਜੀ, ਪਹਿਲਾਂ ਤਾਂ PCR ਵਾਲੇ ਆਏ, ਉਹ ਤਾਂ ਅਸੀਂ ਫੋਨ ਕੀਤਾ ਸੀਗਾ, ਅਸੀਂ ਫੋਨ ਕੀਤਾ ਸੀ 112 ਨੰਬਰ 'ਤੇ, ਅਤੇ ਉਹ ਤੋਂ ਬਾਅਦ ਵਿੱਚ ਫਿਰ ਫੋਟੋਗ੍ਰਾਫਰਾਂ ਨੇ ਹੀ ਪ੍ਰੈਸ ਵਾਲਿਆਂ ਨੂੰ ਸੱਦਿਆ, ਸ਼ਾਇਦ ਇੱਥੇ ਜਿਹੜੇ ਅੰਦਰ ਲੁਕੇ ਹੋਏ ਸੀਗੇ ਉਹਨਾਂ ਨੇ ਹੀ। ਫਿਰ ਪ੍ਰੈਸ ਵਾਲੇ ਜਦੋਂ ਆਏ ਉਹਨਾਂ ਨੇ ਥਾਣੇ ਨੂੰ ਕੀਤਾ ਜਾਂ ਮੁੰਡੇ ਵਾਲਿਆਂ ਨੇ ਕੀਤਾ, ਟਿੱਬੇ ਵਾਲੇ ਨੂੰ ਸਾਡਾ ਨੰਬਰ ਨਹੀਂ ਸਾਡੇ ਕੋਲ ਹੈਗਾ ਸੀ, ਉਹਨਾਂ ਨੂੰ ਨਹੀਂ ਬੁਲਾਇਆ, ਉਹਨਾਂ ਨੂੰ ਪਤਾ ਨਹੀਂ ਕਿਹਨੇ ਬੁਲਾਇਆ, ਉਹ ਵੀ ਆਏ ਸੀ, ਟਿੱਬੇ ਵਾਲੇ ਆਏ ਸੀ ਸਾਰੇ ਮੌਕੇ 'ਤੇ, SHO ਪਹੁੰਚੇ ਸੀਗੇ ਮੁਲਾਜ਼ਮ? ਨਹੀਂ, ASY ਵਗੈਰਾ ਕਾਫੀ ਜਣੇ ਆਏ ਸੀਗੇ, ਐਵੇਂ ਕਹੀਏ ਮੌਕਾ ਸੰਭਾਲਿਆ ਉਹਨਾਂ ਨੇ ਆ ਕੇ, ਜਿੰਨਾ ਚਿਰ ਵਿਆਹ ਨਹੀਂ ਹੋਇਆ ਇੱਥੇ ਵਿਚਾਰੇ ਖੜੇ ਰਹੇ। ਉਸ ਤੋਂ ਬਾਅਦ ਫਿਰ ਮੈਰਿਜ ਹੋਈ? ਮੈਰਿਜ ਹੋਈ, ਹਾਂਜੀ, ਠੀਕ ਠਾਕ, ਜਿੰਨਾ ਚਿਰ ਮੈਂ ਉਹ ਚੱਲੇ ਨਹੀਂ ਗਏ, ਇੱਕ ਬੰਦਾ ਉਹਨਾਂ ਚਿਰ ਉਹ ਖੜੇ ਰਹੇ ਇੱਥੇ। ਦੇਖੋ ਜੀ, ਜਿਹੜੇ ਅਸੀਂ ਤਾਂ ਇਹੀ ਮੰਗ ਕਰਦੇ, ਜਿਹੜੇ ਤਸ਼ੱਦਦ ਕਰਨ ਵਾਲੇ ਬੰਦੇ ਜਿਹੜੇ ਨਾ, ਇਹਨਾਂ ਨੂੰ ਵਿੱਚੋਂ ਲੱਭ ਕੇ ਫੁਟੇਜ ਦੇ ਵਿੱਚੋਂ ਇਹਨਾਂ ਨੂੰ ਨੱਥ ਪਾਈ ਜਾਵੇ, ਕਿਉਂਕਿ ਗਰੀਬਾਂ ਦਾ ਵਿਆਹ ਹੁੰਦਾ ਜਾਂ ਕਿੱਦਾਂ ਹੁੰਦਾ, ਅਗਰ ਇਹਦੀ ਇੱਜ਼ਤ ਹੁੰਦੀ ਆ, ਇਹ ਮਾਹੌਲ ਖਰਾਬ ਕਰ ਦਿੰਦੇ ਆ, ਆਪਣੀਆਂ ਰੰਜਿਸ਼ਾਂ ਵਿੱਚ ਹੀ ਇਹ ਮਾਹੌਲ ਖਰਾਬ ਕਰ ਦਿੰਦੇ, ਅਗਲੇ ਦਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਆ। ਹੁਣ ਲੜਕੀ ਜਿਹੜੀ ਉਹਨੂੰ ਸਾਰੀ ਉਮਰ 'ਤੇ ਮਿਹਣੇ ਰਹਿ ਗਏ ਜਾਂ ਕੁਛ ਵੀ ਆ, ਇੱਦਾਂ ਕਰਕੇ ਇਹ ਠੀਕ ਨਹੀਂ ਹੈਗਾ।